हेलो फ्रेंड्स, आई एम दीपक शर्मा वंस अगेन। टुडे आई एम इन खन्ना, रेकी सेंटर इज देयर। और मैंने आज वो चीज़ें देखी जो शायद इतने साल से मेडिकल में काम करने के बाद भी मैं नहीं जान पाया। किसी भी बीमारी का, किसी भी दिक्कत का, प्रॉब्लम का आप कह सकते हैं इलाज मुमकिन है। जहाँ पर डॉक्टर हार जाते हैं, वैद्य हार जाते हैं, शास्त्री हार जाते हैं, ईच एंड एवरी इज गोइंग ऑन फॉलिंग लेवल, वहीं पर आज मुझे एक कुलवंत सिंह जी मिले रेकी सेंटर में। उन्होंने मुझे बताया कि वो कैंसर की उस स्टेज में थे जहाँ पर उनके शरीर को हाथ लगाने भर में से भी इतना दर्द होता था कि आप इमेजिन नहीं कर सकते। लेकिन रेकी सेंटर ज्वाइन करने के बाद आज 15 दिन बाद मैं उनसे फर्स्ट टाइम मिला हूँ और उन्होंने मुझे बताया कि आई एम फुली फिट। आइए बात करते हैं मिस्टर कुलवंत सिंह जी से। सत श्री अकाल सर। सत श्री अकाल जी। सर, आप अपना एक्सपीरियंस बयान कीजिए कि रेकी के बाद आपको कैसा फील हो रहा है। देखो, मैं दिसंबर दे विच मेरे पेट से दर्द होने लग गई। पूरा दिसंबर मैं आम डॉक्टरों को दवाई ली। 30 दिसंबर नूं मैं PGI चलिया गया। उत्थे जाके मेरे 30 दिसंबर तो लैके 14 फरवरी तक मेरे टेस्ट हुए। तकरीबन 5.5-6 लाख रुपया मेरा लग गया टेस्टां ते। पर उन्होंने मैनू कहता कि तेनों भाई कैंसर है, और मैनू उन्होंने कैंसर दसी थोड़ी जी भी इन्नी कि तेरे कैंसर है, ये थेरेपी नाल ठीक हो जाऊगी। उस तो बाद उन्होंने मैनू लिखती पैट स्कैन। तो बाद उन्होंने मैनू कहा कि तेनों भी हुण ऑपरेशन करवाना पैणा। चलो, इस दौरान मैं कहते भी बैड अवेलेबल होगा तो अभी फोन कर देंगे, तुम आके एडमिट हो लो तो अभी ऑपरेशन करा। ठीक है जी। मैं घर आ गया। घरों आके मैं किसी ने दसिया कि यूपी के कोई वैद है, तुम उत्थे जाओ तो उतो तुम एक बारी दवाई लेके आओ। मैं उत्थे गया, वैद ने कोई रिपोर्ट नहीं देखी, कोई कुछ नहीं देखा। मेरी नब्ज़ फट के मैंने दसिया कि तेन की प्रॉब्लम है। मैं कहा जी मेरे पेट च PGI वाले कहते भी इन्ना के कैंसर है। वो कहते भी सरदार जी थोड़े तो पेट च इन्ना कैंसर नहीं, थोड़े तो पेट च इन्नी जगह नहीं है जिथे थोड़े तो कैंसर नहीं है। मतलब गल तो लैके वॉशरूम वाली जगह तक थोड़ी तो कोई भी ऐसा पार्ट नहीं जिथे कैंसर नहीं है, सारा अंदरों थोड़ा गलिया पे। और उन्होंने मैं 6 महीने का टाइम दिता। 6 महीने के टाइम च मैं उत्थे 2 महीने की दवाई लिया। मैं हल्का फुल्का फर्क पिया, फिर मैं पता लग्या कि इतने रेकी सेंटर है। एक्चुअली पहला पता सी पर मैं यकीन नहीं सी करता भी किवें संभव हो सकता। जो PGI वाले जवाब देंगे ने, जो होर एडे एडे वे होस्पिटल बॉम्बे तक के जवाब देते हैं, तो इतने किवें ये इलाज संभव हो जाएगा। पर कमाल की गल है, जिस दिन मैं पहले दिन इतने आया सी, मेरे मैं कुब्बा हो गया सी, बिल्कुल जिवें 100-150 साल का बजुर्ग कुब्बा होकर तुरदा है। और मैनू दोनों पासों बच्चे मेरे फट के लिया, पर मैं बैठ नहीं सकता, मैं पै जाता। पर पहले दिन ही मैनू 50% फर्क पिया पहले दिन। दूजे दिन मैं 100% ठीक हो गया। तीसरे दिन फिर मैनू प्रॉब्लम आ गई। मैं आके इतने एक मेरा मित्र है रेकी सेंटर आता बहुत देर तो, उन्होंने मैं दसिया मां भी मैनू बहुत ज्यादा प्रॉब्लम फिर आ गई। 2 दिन मैं बिल्कुल ठीक रहा। वो कहता कोई गल नहीं भी हटना नहीं, तू इतने आना है। उन्हें गुरु जी नाल पता नहीं गल की या नहीं की, मैनू उन्हें फोन करके कहा कि तू एक पाइया लसन लिया है सवेरे। मैं वह पाइया लसन लिया के जिथे रखते ने सारा, मैं भी उत्थे रखता। उस तो बाद जाते हुए मैं चक के लै गया। मैनू उस बंदे ने फोन पर दसिया भी एक तुरी रोज सवेरे तू ब्रश वगैरह करके वो खानी है। मैं वह खाण लग गया जी, मैं बिल्कुल ठीक हो गया। हुण जे मैनू प्रॉब्लम है, सिर्फ एक प्रॉब्लम है कि मैनू वीकनेस बहुत है, क्योंकि मेरा 2-2.5 महीने 40 किलो वेट घट गया। वो करके मैं वीकनेस है, अदरवाइज मैं कोई प्रॉब्लम नहीं। मेरे पेट से मतलब कपड़े में भी हाथ नहीं लगता। जो मैं दर्द स्टार्ट होंगी सी, असी घर के 7 मैंबर हैं, 6-7 मैंबर मतलब मैं भी अपने आप पाठ करी जाता सी। मेरे बच्चे, मेरी मिसेज, मेरी नूह, मेरा पोता, सारे आले दुआले बैठ के मेरे पाठ करी जाते। लेकिन मैं कई बार मेरी अख लग जाती सी, सारी सारी रात पाठ करी जाते। लेकिन इतने आके मैं बिल्कुल परफेक्ट एंड ठीक हो गया। और परसों जी यात्रा निकली है पैदल यात्रा, तकरीबन 8 किलोमीटर की सी। सवेरे
9 ਵਜੇ ਦਾ ਟਾਈਮ ਸੀ, ਚਲੋ ਕਈ ਕਾਰਨਾਂ ਕਰਕੇ ਹੋ ਜਾਂਦਾ ਥੋੜਾ ਬਹੁਤ ਅੱਗੇ ਪਿੱਛੇ। ਉਹ 10:30 ਵਜੇ ਯਾਤਰਾ ਸ਼ੁਰੂ ਹੋਈ ਸੀ, ਅਸੀਂ 8:30 ਵਜੇ ਘਰੋਂ ਆਏ ਸੀ। 8:30 ਵਜੇ ਮੇਰੀ ਪੋਜੀਸ਼ਨ ਇਹ ਸੀ ਕਿ ਮੈਂ ਆਪਣੇ ਬੈਡਰੂਮ ਤੋਂ ਵਾਸ਼ਰੂਮ ਤੱਕ ਨਹੀਂ ਜਾ ਸਕਦਾ ਸੀ ਤੁਰ ਕੇ, ਉਹ ਵੀ ਮੈਂ ਸਹਾਰਾ ਲੈ ਕੇ ਵਾਸ਼ਰੂਮ ਤੱਕ ਗਿਆ। ਜਦੋਂ ਮੈਂ ਆਪਣੇ ਗੇਟ ਤੇ ਗੱਡੀ ਖੜੀ ਸੀ, ਗੇਟ ਤੱਕ ਆਇਆ ਤਾਂ ਮੈਂ ਸਹਾਰਾ ਲੈ ਕੇ ਆਇਆ। ਔਰ ਮੈਂ ਯਾਤਰਾ, ਕਮਾਲ ਦੀ ਗੱਲ ਇਹ ਹੈ ਕਿ ਮੈਂ ਗੁਰੂ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਜੇ ਮੈਨੂੰ ਤੁਸੀਂ ਯਾਤਰਾ 'ਚ ਅੱਜ ਸ਼ਾਮਿਲ ਕਰ ਰਹੇ ਹੋ ਤਾਂ ਮੈਂ ਯਾਤਰਾ ਬਿਲਕੁਲ ਪੈਦਲ ਕਰਾਂ। ਤਾਂ ਉਹ ਗੁਰੂ ਜੀ ਨੇ ਮੇਰੀ ਯਾਤਰਾ ਕਰਾਈ। ਔਰ ਉਸ ਤੋਂ ਵੀ ਉੱਤੇ ਜਿਹੜੀ ਕਮਾਲ ਦੀ ਗੱਲ ਹੈ ਕਿ ਮੈਂ ਸਾਰੀ ਸੰਗਤ ਨੂੰ ਪਿੱਛੇ ਛੱਡਦਾ ਚਲਾ ਗਿਆ। ਮੇਰੇ ਬੱਚੇ ਨਾਲ ਸੀ ਜਿਹੜੇ ਮੈਨੂੰ ਫੜ ਫੜ ਕੇ ਲਿਆਉਂਦੇ ਸੀ, ਉਹ ਵੀ ਮੇਰੇ ਤੋਂ ਪਿੱਛੇ ਸੀ। ਮੈਂ ਸਭ ਤੋਂ ਅੱਗੇ ਜਾ ਰਿਹਾ ਸੀਗਾ, ਪਰ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ। ਦਿੱਕਤ ਆਈ ਥੋੜੀ ਜਿਹੀ 5 ਮਿੰਟ ਲਈ, ਉਹ ਵੀ ਮੈਨੂੰ ਬਹੁਤ ਲੋਕਾਂ ਨੇ ਜਿਹੜੇ ਯਾਤਰਾ 'ਚ ਆਏ ਸੀ, ਗੱਡੀ ਲਿਆਈਏ ਜੀ, ਆਹ ਕਰੀਏ ਜੀ, ਤੁਹਾਨੂੰ ਚੱਕ ਕੇ ਲੈ ਜਾਈਏ। ਮਹਾਂ ਨਹੀਂ, 5 ਮਿੰਟ ਮੈਂ ਰੈਸਟ ਕੀਤੀ, ਉਸ ਤੋਂ ਬਾਅਦ ਫਿਰ ਮੈਂ ਤੁਰ ਕੇ ਚਲਿਆ ਗਿਆ। ਔਰ ਪੂਰੀ ਯਾਤਰਾ ਮੈਂ ਕੀਤੀ ਔਰ ਮੈਂ ਬਿਲਕੁਲ ਤੰਦਰੁਸਤ ਹਾਂ। ਮੈਂ ਆਪ ਗੱਡੀ ਚਲਾ ਕੇ ਆ ਰਿਹਾ। ਦੇਖੋ ਅੱਜ ਵੀ ਇਹ ਗੱਡੀ ਆਪਣੇ ਆਪ ਹੀ ਚਲਾ ਰਹੀ ਹੈ। ਮੈਂ ਹੁਣ ਗੱਡੀ ਆਪ ਡਰਾਈਵ ਕਰਕੇ ਆਉਣਾ, ਕੋਈ ਪ੍ਰੋਬਲਮ ਨਹੀਂ। ਕੁਲਵੰਤ ਸਿੰਘ ਜੀ ਦਾ ਮਤਲਬ ਇਹ ਸਮਝਿਆ ਜਾ ਸਕਦਾ ਵਿਸ਼ਵਾਸ ਦੇ ਵਿੱਚ ਜਾਂ ਪਰਮਾਤਮਾ ਦੀ ਆਸਥਾ ਦੇ ਵਿੱਚ ਸਭ ਕੁਝ ਹੈ? ਬਿਲਕੁਲ ਹੈਗਾ। ਔਰ ਮੈਂ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਹਾਂ, ਮੈਂ ਅੰਮ੍ਰਿਤਧਾਰੀ ਹਾਂ। ਗੁਰਬਾਣੀ ਕਹਿੰਦੀ ਹੈ ਕੂੜ ਖਾਏ ਕੂੜ ਬੋਲ ਮਰਦਾਰ ਖਾਏ। ਕੂੜ ਦਾ ਮਤਲਬ ਹੈ ਝੂਠ, ਮਰਦਾਰ ਦਾ ਮਤਲਬ ਹੈ ਮੁਰਦਾ। ਵੀ ਜੇ ਤੂੰ ਝੂਠ ਬੋਲ ਕੇ ਮੁਰਦਾ ਖਾਂਦਾ ਤਾਂ ਤੇਰੇ ਨਾਲ ਵੱਡਾ ਪਾਪੀ ਕੋਈ ਨਹੀਂ। ਮੈਂ ਉਸ ਪਲੀਪੂਰਨ ਪਰਮੇਸ਼ਰ ਪਰਮਾਤਮਾ ਅੱਲਾ ਈਸ਼ਵਰ ਖੁਦਾ ਜੋ ਵੀ ਹੈਗਾ, ਮੈਂ ਉਹਨੂੰ ਹਾਜ਼ਰ ਨਾਲ ਸਮਝ ਕੇ ਕਹਿਣਾ ਵੀ ਇੱਥੇ ਰੱਬ ਹੈਗਾ। ਪਰ ਪਹਿਲੇ ਤੇ ਨਹੀਂ ਮਿਲਦਾ। ਔਰ ਅਗਰ ਆਪਾਂ ਇਹ ਦੇਖੀਏ ਕੁਲਵੰਤ ਸਿੰਘ ਜੀ, ਧਰਮਾਂ ਤੋਂ ਉੱਪਰ ਇੱਕ ਪਰਮਾਤਮਾ ਜਿਸ ਨੂੰ ਇੱਕ ਜੋਤ ਮੰਨਿਆ ਜਾਂਦਾ, ਉਹ ਰਿਹਾ ਉਰੇ ਹੈਗੀ ਹੈ। ਜਿੱਥੇ ਇਨਸਾਨ ਇੰਨਾ ਕੁਛ ਕਰ ਰਿਹਾ ਸਿਰਫ ਉਹਦੇ ਸੱਚੇ ਮਨ ਨਾਲ, ਕੋਈ ਪੈਸਾ ਨਹੀਂ, ਕੋਈ ਲੈਣ ਦੇਣ ਨਹੀਂ, ਕੋਈ ਟਰਸਟ ਨਹੀਂ। ਕਮਾਲ ਦੀ ਗੱਲ ਹੈ ਕਿ ਇੱਥੇ ਦੱਸਣ ਦੀ ਵੀ ਲੋੜ ਨਹੀਂ, ਬਿਮਾਰੀ ਦੱਸਣ ਦੀ ਲੋੜ ਨਹੀਂ। ਸਿਰਫ ਤੁਸੀਂ ਸੰਗਤ ਦੇ ਵਿੱਚ ਆਏ ਹੋ, ਬੈਠ ਕੇ ਗੁਰੂ ਜੀ ਆ ਕੇ ਬੈਠ ਗਏ, ਇੱਕ ਲਾਈਨ ਲੱਗਦੀ ਹੈ, ਲਾਈਨ ਦੇ ਵਿੱਚੋਂ ਤੁਸੀਂ ਗੁਰੂ ਜੀ ਦੇ ਸਾਹਮਣੇ ਉਹਨਾਂ ਦੇ ਦਰਸ਼ਨ ਕਰਕੇ ਤੁਸੀਂ ਲੰਘ ਜਾਣਾ। ਤੁਹਾਨੂੰ ਕੋਈ ਚੀਜ਼ ਦੱਸਣ ਦੀ ਲੋੜ ਨਹੀਂ। ਬਿਮਾਰੀਆਂ ਦੀ ਤਾਂ ਗੱਲ ਛੱਡੋ, ਇੱਥੇ ਲੋਕ ਉਹ ਆਉਂਦੇ ਨੇ ਜਿਨ੍ਹਾਂ ਨੂੰ ਵੱਡੇ ਵੱਡੇ ਹਸਪੀਟਲਾਂ ਚੋਂ ਜਵਾਬ ਮਿਲ ਜਾਂਦਾ ਵੀ ਘਰ ਜਾ ਕੇ ਦੀ ਸੇਵਾ ਕਰ ਲਓ, ਫਿਰ ਇੱਥੇ ਲੋਕ ਆਉਂਦੇ ਨੇ। ਪਹਿਲਾਂ ਕੋਈ ਨਹੀਂ ਆਉਂਦਾ, ਕਿਉਂਕਿ ਮੈਨੂੰ ਵੀ ਪਤਾ ਸੀ, ਮੈਂ ਨਹੀਂ ਸੀ ਆਇਆ। ਮੈਂ ਕਹਿੰਦਾ ਸੀ ਕੀ ਹੈ ਇਹ, ਲੇਕਿਨ ਜ਼ਹਰਾ ਜ਼ਹੂਰ ਹੈ, ਹਾਜ਼ਰ ਹਜ਼ੂਰ ਹੈ, ਸਾਰਾ ਕੁਛ ਇੱਥੇ ਹੈਗਾ। ਇਹ ਤਾਂ ਹੋਈ ਇੱਕ ਬਿਮਾਰੀ ਦੀ ਗੱਲ। ਕੁਲਵੰਤ ਸਿੰਘ ਜੀ ਨੇ ਮੈਨੂੰ ਇਹ ਦੱਸਿਆ ਕਿ ਉਰੇ ਉਹ ਚੀਜ਼ਾਂ ਵੀ ਲੋਕਾਂ ਨੂੰ ਮਿਲੀਆਂ ਨੇ ਜੋ ਉਹਨਾਂ ਨੇ ਕਦੇ ਐਕਸਪੈਕਟ ਨਹੀਂ ਕੀਤੀਆਂ ਜ਼ਿੰਦਗੀ 'ਚ, ਜੋ ਕਦੇ ਉਹਨਾਂ ਨੇ ਮੰਗੀਆਂ ਨਹੀਂ। ਚਲੋ ਇਹ ਤਾਂ ਹੋ ਗਈ ਇੱਕ ਬਿਮਾਰੀ ਦੀ ਗੱਲ। ਇਹਨਾਂ ਨੇ ਮੈਨੂੰ ਦੱਸਿਆ ਕਿ ਉਰੇ ਹਰ ਤਰ੍ਹਾਂ ਦਾ ਉਹ ਚੀਜ਼ ਵੀ ਮਿਲ ਜਾਂਦੀ ਜੋ ਤੁਸੀਂ ਸੋਚੀ ਆ, ਸੱਚੇ ਮਨ ਨਾਲ ਸੋਚੀ ਹੈ। ਦੇਖੋ ਗੱਲ ਇਹ ਹੈ ਕਿ ਬੋਲਿਆ ਰੱਬ ਤੇਰੇ ਤੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ। ਜੇ ਤੁਹਾਡੀ ਬਿਮਾਰੀ ਠੀਕ ਹੋ ਸਕਦੀ ਹੈ ਨਾ ਉਰੇ, ਤਾਂ ਤੁਹਾਡੀ ਹਰ ਇੱਕ ਚੀਜ਼, ਤੁਹਾਡੀ ਹਰ ਇੱਕ ਤਮੰਨਾ ਇੱਥੇ ਪੂਰੀ ਹੁੰਦੀ ਹੈ। ਜੇ ਤੁਸੀਂ ਕਹੋ ਵੀ ਮੇਰੇ ਘਰ 'ਚ ਕਲੇਸ਼ ਹੈ, ਤੁਸੀਂ ਇੱਥੇ ਆ ਕੇ ਅਰਦਾਸ ਬੇਨਤੀ ਘਰੋਂ ਹੀ ਕਰਕੇ ਤੁਰੋ ਕਿ ਸਾਡੇ ਜਿਹੜਾ ਘਰ ਕਲੇਸ਼ ਹੈ ਨਾ ਬਾਬਾ ਜੀ, ਉਹਨੂੰ ਖਤਮ ਕਰ ਦਿਓ, ਖਤਮ ਹੋਊਗਾ। ਜੇ ਤੁਹਾਡੇ ਘਰ 'ਚ ਤੁਹਾਨੂੰ ਲੱਗਦਾ ਕਿ ਸਾਡੇ ਕਿਸੇ ਨੇ ਕਿਰਿਆ ਕਰਾਇਆ, ਖਤਮ ਹੋ ਜਾਊਗਾ। ਬਿਨਾਂ ਦੱਸੇ ਤੋਂ, ਬਿਨਾਂ ਬੋਲੇ ਤੋਂ, ਬਿਨਾਂ ਕਹੇ ਤੋਂ, ਤੁਹਾਡੇ ਕਿਸੇ ਦਾ ਰਿਸ਼ਤਾ ਨਹੀਂ ਹੁੰਦਾ, ਤੁਹਾਡੇ ਕਿਸੇ ਨਾਲ ਆਣ ਬਾਣ ਹੈ, ਉਹਦੇ ਨਾਲ ਤੁਹਾਡਾ ਮਨ ਕਰਦਾ ਕਿ ਮੈਂ ਬੋਲਾਂ, ਉਹ ਤੁਹਾਡੇ ਨਾਲ ਨਹੀਂ ਬੋਲਦਾ। ਤੁਸੀਂ ਅਰਦਾਸ ਕਰੋ ਉਹਦੇ ਚਰਨਾਂ 'ਚ, ਜਿਹਨੂੰ ਮੰਨਦੇ ਹੋ ਤੁਸੀਂ। ਸਭ ਤੋਂ ਵੱਡੀ ਗੱਲ ਹੈ ਕਿ ਜਿਹਨੂੰ ਤੁਸੀਂ ਮੰਨਦੇ ਹੋ ਉਹਦੇ ਅੱਗੇ ਅਰਦਾਸ ਕਰਨੀ ਹੈ। ਇਹ ਨਹੀਂ ਕਿ ਤੁਸੀਂ ਇੱਥੇ ਅਰਦਾਸ ਕਰਨੀ ਹੈ, ਇਹਨਾਂ ਦਾ ਨਾਮ ਲੈ ਕੇ, ਬਿਲਕੁਲ ਨਹੀਂ। ਜਿਹਨੂੰ ਤੁਸੀਂ ਮੰਨਦੇ ਹੋ ਉਹ 'ਤੇ ਪਰਪੱਕ ਰਹੋ। ਹਰ ਚੀਜ਼ ਦਾ, ਹਰ ਬਿਮਾਰੀ ਦਾ, ਹਰ ਮੁਸ਼ਕਿਲ ਦਾ ਹੱਲ ਹੈ ਇੱਥੇ, ਕਿਸੇ ਦਾ ਰਿਸ਼ਤਾ ਨਹੀਂ ਹੁੰਦਾ। ਤੁਸੀਂ ਮਨ ਸੋਚ ਕੇ ਆਓ, 10 ਦਿਨ 'ਚ ਰਿਸ਼ਤਾ ਹੋ ਜਾਊਗਾ। ਹਰ ਤੁਹਾਡਾ ਕੋਈ ਬੱਚਾ ਬਾਹਰ ਨਹੀਂ ਜਾਂਦਾ, ਉਹਦਾ ਵੀਜ਼ਾ ਨਹੀਂ ਲੱਗਦਾ, ਐਂ ਵੀਜ਼ਾ ਲੱਗੂਗਾ। ਸਿਰਫ ਤੁਹਾਡੀ ਭਾਵਨਾ ਹੋਣੀ ਚਾਹੀਦੀ ਹੈ, ਕਿਉਂਕਿ ਗੁਰਬਾਣੀ ਕਹਿੰਦੀ ਹੈ ਮਨ ਵਿੱਚ ਹੈ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਉਹਦਾ ਹਰ ਕਾਰਜ ਰਾਸ ਹੋਊਗਾ ਜਿਹੜਾ ਇੱਥੇ ਭਾਵਨਾ ਨਾਲ ਆਊਗਾ, ਮੇਰਾ ਐਕਸਪੀਰੀਅੰਸ ਹੈ। ਸੋ ਇਹ ਸਨ ਸਾਡੇ ਕੁਲਵੰਤ ਸਿੰਘ ਜੀ, ਜਿਨ੍ਹਾਂ ਨੇ ਆਪਣਾ ਆਪ ਪੀਤੀ ਸੁਣਾਈ। ਅਤੇ ਇਹ ਸੈਂਟਰ ਖੰਨਾ ਦੇ ਵਿੱਚ, ਗੋਬਿੰਦਗੜ੍ਹ ਤੋਂ ਖੰਨਾ ਆਉਂਦੇ ਸਮੇਂ ਜਗਦੰਬਾ ਧਰਮ ਕੰਡਾ ਹੈ, ਉਸਦੇ ਬੈਕ ਸਾਈਡ 'ਤੇ ਹੈ, ਪ੍ਰਿਸਟਨ ਮਾਲ ਦੇ ਸਾਹਮਣੇ। ਜੋ ਵੀ ਮੇਰਾ ਵੀਰ ਆਉਣਾ ਚਾਹੇ, ਜੀ ਸੱਦ ਕੇ ਆ ਸਕਦਾ। ਗੁਰੂ ਜੀ ਦੇ ਮਿਲਣ ਦਾ ਸਮਾਂ ਹੈ 3:30 ਤੋਂ 5 ਵਜੇ ਦੇ ਵਿੱਚ, ਤੁਸੀਂ ਆਓ ਤਾਂ ਜੋ ਸਹੀ ਸਮੇਂ 'ਤੇ ਸਹੀ ਸਮਾਂ ਦਰਸ਼ਨ ਕਰ ਸਕੋ। ਤੁਹਾਡਾ ਆਪਣਾ ਵੀਰ ਦੀਪਕ ਸ਼ਰਮਾ।